सत श्री अकाल दोस्तों, बराड़ टेक्निकल यूट्यूब चैनल पर तुहाडा स्वागत है जी। अज कि आप लैके आए जी एक बासपति की वीडियो, 17-18 बासपति आ। तो पहली यूरिया के बई में पुछते हैं पक्की पार पाऊगा। तो आ स्थिति है बासपति की, हजे मैं लगता थोड़े कु दिन ही होए होने, कोई 5-7 दिन लगे होए होने। तो पुछते हैं, सारी जानकारी लेने वीडियो के नाल बने रहो। पहली जाने कि हजे यूरिया पा रहा, कि पा रहा, की रला के पा रहा, तो पुछते हैं आप सारी जानकारी लेने। वाहवा पली जी विछाई बैठा, काले कुले जे हथ करी बैठा, तो पुछते हैं आप। मैं लगता वाहवा लिया प्रोडक्ट कितों, तो बाकी वाहन वूण पुछांगे भी माड़ा या चंगा, उसकी स्थिति के हिसाब न आप पुछते हैं भी की पाना, भी की पा रहे हैं तुसी। आ जी सत श्री अकाल जी। सत श्री अकाल भाई। आ जी तुसी पली विछाई है जी, तो हथ थोड़े काले काले, की पा रहे हैं जी? ਬਾਈ ਆਪਾਂ ਨਾ ਆਪਣੇ ਬਾਸਪਤੀ ਦੀ ਅੱਜ ਪਹਿਲੀ ਰੇਹ ਸ਼ੁਰੂ ਕਰਨ ਜਾ ਰਹੇ ਹਾਂ। ਕਿਹੜੀ ਨਸਲ ਆਈ ਬਾਸਪਤੀ? 17-18 ਬਾਸਮਤੀ ਆ। ਠੀਕ ਹੈ ਜੀ। ਤੇ ਆਪਾਂ ਪਹਿਲੀ ਨਸਲ ਸ਼ੁਰੂ ਕਰਨੀ ਸੀ, ਪਹਿਲੀ ਨਸਲ ਪਹਿਲੀ ਰੇਹ ਸ਼ੁਰੂ ਕਰਨੀ ਸੀ। ਅੱਛਾ, ਪਹਿਲੀ ਰੇਹ ਯੂਰਗਾ ਦੀ। ਤੇ ਉਸ ਦੀ ਆਪਾਂ ਤਿਆਰੀ ਕਰੀ ਜਾਂਦੇ ਹਾਂ, ਸਮਾਨ ਮਿਲਾ ਰਹੇ ਹਾਂ ਵਿੱਚ। ਠੀਕ ਹੈ, ਕੀ ਪਾ ਰਹੇ ਹਾਂ ਜੀ? ਬਾਈ ਆਪਾਂ ਪਹਿਲੀ ਰੇਹ ਤੇ 30 ਕਿਲੋ ਪਾ ਰਹੇ ਹਾਂ ਰੇਹ, ਤੇ ਵਿੱਚ ਮਿਲਾ ਰਹੇ ਹਾਂ ਆਪਾਂ ਜੈਂਕ। ਜੈਂਕ ਆਪਣੀ ਬਾਈ ਜੀ ਪਈ ਆ ਜੈਂਕੋ ਦੀ, ਬਾਇਓ ਦੀ, IPL ਵਾਲਿਆਂ ਦੀ। ਬਹੁਤ ਹੀ ਵਧੀਆ ਰਿਜ਼ਲਟ ਆ। ਪਹਿਲਾਂ ਵੀ ਆਪਾਂ ਇਹ ਪੂਸਾ 44 'ਚ ਪਾਈ ਸੀ, ਆਪਣੇ ਡੋਗਰ 'ਚ ਵੀ ਪਾਈ ਸੀ। ਅੱਛਾ ਜੀ। ਅਤੇ ਆਪਾਂ ਨੂੰ ਚੰਗਾ ਰਿਜ਼ਲਟ ਮਿਲਿਆ ਸੀ ਇਸਦਾ। ਠੀਕ ਹੈ। ਅਤੇ ਹੁਣ ਆਪਾਂ ਬਾਸਮਤੀ 'ਤੇ ਪਹਿਲੀ ਰੇਹ ਸ਼ੁਰੂ ਕਰਨੀ ਹੈ, ਜੈਂਕ ਪਾ ਰਹੇ ਹਾਂ। ਹਾਂਜੀ। ਇਸ ਤੋਂ ਬਾਅਦ ਅੱਗੇ ਵੀ ਜੋ ਵੀ ਪ੍ਰੋਡਕਟ ਜਿਹੜੀ ਜਿਹੜੀ ਕੰਪਨੀ 'ਤੇ ਜਿਵੇਂ ਜਿਵੇਂ ਪਾਵਾਂਗੇ, ਜੋ ਵੀ ਡੋਜ ਰੇਹ ਦੀ ਪਾਵਾਂਗੇ, ਸਾਰੀ ਆਪਾਂ ਸ਼ੇਅਰ ਕਰਾਂਗੇ। ਠੀਕ ਹੈ। ਅਤੇ ਕਿੰਨੇ ਦਿਨ ਹੋ ਗਏ ਲੱਗੇ ਨੂੰ ਤੁਹਾਡੇ ਝੋਨਾ? ਵੀਰੇ ਬਸ ਇਹਨੂੰ ਹਫ਼ਤਾ ਕੁ ਹੋਇਆ ਇੱਕ। ਅੱਛਾ ਜੀ। ਬਾਰਿਸ਼ 'ਚ ਲੱਗਿਆ ਸੀਗਾ ਇਹ, ਦੀ ਬਾਰਿਸ਼ ਦੀ ਲਪੇਟ 'ਚ ਆ ਗਿਆ ਹੈ, ਥੋੜ੍ਹਾ ਜਿਹਾ ਆ ਗਿਆ ਸੀ, ਪਰ ਫਿਲਹਾਲ ਠੀਕ ਆ। ਠੀਕ ਹੈ। ਇੱਕ ਬਾਈ ਜੀ ਆਪਾਂ ਐਤਕੀ ਇਹ ਤਜਰਬਾ ਕੀਤਾ ਸੀ, ਆਪਾਂ ਇਹਨੂੰ ਕੱਦੂ ਨਹੀਂ ਕੀਤਾ ਵਾਹਨ ਨੂੰ। ਠੀਕ ਹੈ। ਅਤੇ ਦੂਸਰੇ ਨੰਬਰ 'ਤੇ ਆਪਾਂ ਵੀਰੇ ਇਹਨੂੰ ਸਿੱਧਾ ਕੰਪਿਊਟਰ ਕਿਰਾਏ ਦੇ 2 ਕੋਡ ਲਵਾ ਕੇ ਉਸੇ ਤਰ੍ਹਾਂ ਹੀ ਝੋਨਾ ਲਾਇਆ, ਇਸ ਕਰਕੇ ਤੁਸੀਂ ਪਾਣੀ ਵੀ ਦੇਖੋ ਜ਼ਿਆਦਾ ਨਹੀਂ, ਹਰ ਥਾਂ 'ਤੇ ਇੱਕੋ ਜਿਹਾ ਹੀ ਮਿਲੂਗਾ ਤੁਹਾਨੂੰ। ਠੀਕ ਹੈ। ਜਾਣੀ ਕਿ ਫਿਰ ਕੱਦੂ ਨਹੀਂ ਕੀਤਾ? ਨਹੀਂ, ਬਿਲਕੁਲ ਨਹੀਂ ਵੀਰੇ। ਕੰਪਿਊਟਰ ਕਿਰਾਇਆ ਲਵਾ ਕੇ ਉਵੇਂ ਫਿੱਟਾਂ ਪਾ ਕੇ ਪਾਣੀ ਛੱਡ ਦਿੱਤਾ? ਪਾਣੀ ਛੱਡ ਦਿੱਤਾ। ਠੀਕ ਹੈ। ਕੋਈ ਵਾਹਨ ਸਖ਼ਤ ਨਹੀਂ ਹੋਇਆ, ਕਈ ਵਾਰ ਆਪਣੇ ਕਿਸਾਨ ਭਰਾ ਕਹਿ ਦਿੰਦੇ ਆ ਜਾਂ ਲਾਵੇ ਕਹਿ ਦਿੰਦੇ ਆ, ਵਾਹਨ ਜ਼ਿਆਦਾ ਸਖ਼ਤ ਹੋ ਜਾਂਦਾ, ਝੋਨਾ ਲੱਗਦਾ ਨਹੀਂ। ਅੱਛਾ। ਇਹਦੇ ਨਾਲ ਵੀਰੇ ਬਹੁਤ ਹੀ ਵਧੀਆ, ਜਿਵੇਂ ਇੰਨਾ ਮੀਂਹ ਪਿਆ ਸੀ, ਜੇ ਆਪਣਾ ਨਾਮ ਕੰਪਿਊਟਰ ਕਿਰਾਇਆ ਲੱਗਿਆ ਹੁੰਦਾ, ਇਹਨੇ ਕਾਫ਼ੀ ਵਿੱਚੋਂ ਖਤਮ ਹੋ ਜਾਣਾ ਸੀਗਾ ਉੱਚੇ ਨੀਵੇਂ ਥਾਵਾਂ 'ਚ। ਠੀਕ ਹੈ। ਇਸ ਕਰਕੇ ਇਹਦੇ ਨਾਲ ਬੱਚਤ ਵੀ ਹੋਈ ਆ ਆਪਣੇ। ਠੀਕ ਹੈ ਜੀ। ਚਲੋ ਜੀ। ਅਤੇ ਵਾਹਣ ਵੂਣ ਤੁਹਾਡਾ ਕਿੰਨੇ ਕੁ? ਇਹ ਵੀਰੇ ਨਰਮ ਹੀ ਆ ਜਾਂਦੇ ਆ, ਇਹਨਾਂ 'ਚ ਸ਼ੋਰੇ ਦੀ ਜ਼ਿਆਦਾ ਮਾਤਰਾ ਅਤੇ ਪਾਣੀ 2.5 ਤੋਂ 3 ਨੰਬਰ ਆ ਤੁਹਾਡਾ ਹੈ। ਹਾਂਜੀ ਹਾਂਜੀ। ਪਾਣੀ ਕਾਫ਼ੀ ਮਾੜਾ ਲਈ ਪਿਆ, ਕਾਫ਼ੀ ਮਾੜਾ ਪਾਣੀ ਕਹਿ ਸਕਦੇ ਹਾਂ ਇਸ ਪਾਣੀ ਨੂੰ ਆਪਾਂ। ਠੀਕ ਹੈ। ਕਿਉਂਕਿ ਪਾਣੀ ਜ਼ਿਆਦਾਤਰ ਅਸੀਂ ਦੇਖਦੇ ਹਾਂ ਜਿਵੇਂ ਮੋਟਰ ਦੀਆਂ ਆਪਣੀਆਂ ਪਾਈਪਾਂ ਲੋਹੇ ਦੀਆਂ ਪਾ ਦਈਏ, ਉਹ ਵੀ ਖਰਾਬ ਕਰ ਦਿੰਦਾ, ਚੰਗਾ ਲਗਾ ਜਾਂਦੀਆਂ। ਠੀਕ। ਜਾਂ ਜਿਵੇਂ ਕੋਈ ਆਪਣੀ ਮੋਟਰ 'ਤੇ ਜਿੱਥੇ ਵੀ ਪਾਣੀ ਡੁੱਲਦਾ ਕਰਦਾ ਉੱਥੋਂ ਗਲਣੀ ਸ਼ੁਰੂ ਹੋ ਜਾਂਦੀ ਹੈ, ਪਾਣੀ ਮਾੜਾ ਕਹਿ ਸਕਦੇ ਹਾਂ ਜੀ ਆਪਾਂ। ਠੀਕ ਹੈ। ਹਾਂਜੀ। ਅਤੇ ਪਹਿਲਾਂ ਵੀ ਕਿਤੇ ਨਸਲ ਲਾਈ ਅਤੇ ਪਹਿਲੀ ਵਾਰ ਲਾ ਰਹੇ ਹਾਂ ਜੀ? ਨਹੀਂ ਵੀਰੇ, ਆਪਾਂ ਪਿਛਲੀ ਵਾਰ ਵੀ ਨਸਲ ਲਾਈ ਸੀ, ਠੀਕ ਸੀ ਰਿਜ਼ਲਟ। ਪਿਛਲੇ ਵਾਰ ਨਾਲੇ ਕਹਿੰਦੇ ਝਾੜ ਝੂੜ ਘੱਟ ਸੀਗੇ? ਨਹੀਂ, ਆਪਣਾ ਵੀਰੇ 52 ਤੋਂ 53 ਮਨ ਝੜ ਗਿਆ। ਪਿਛਲੀ ਵਾਰ ਚਿੱਟੀ ਮੁੰਜਰ ਨੇ ਕਾਫ਼ੀ ਨੁਕਸਾਨ ਕੀਤਾ ਸੀ ਬਾਸਮਤੀ ਦਾ। ਠੀਕ ਹੈ। ਪਰ ਇਸ ਵਾਰ ਉਹ ਚੀਜ਼ ਦਾ ਜ਼ਰੂਰ ਖਿਆਲ ਕਰਾਂਗੇ, ਪਹਿਲਾਂ ਹੀ ਚੰਗੀ ਤੋਂ ਚੰਗੀ ਸਪਰੇਅ ਕਰਨ ਦੀ ਕੋਸ਼ਿਸ਼ ਕਰਾਂਗੇ। ਠੀਕ ਹੈ ਬਾਈ ਜੀ। ਜੋ ਵੀ ਚਿੱਟੀ ਮੰਜਰ ਤੋਂ ਤੁਸੀਂ ਕੋਈ ਸਪਰੇਅ ਕੀਤੀ ਜਾਂ ਆਪਾਂ ਉਹਦੀ ਵੀਡੀਓ ਲੈ ਕੇ ਆਵਾਂਗੇ। ਅਤੇ ਆਪਣੇ ਚੈਨਲ ਦੇ ਨਾਲ ਬਣੇ ਰਹੋ, ਸਬਸਕ੍ਰਾਈਬ ਕਰ ਲਓ ਚੈਨਲ ਨੂੰ, ਕਿਉਂਕਿ ਜੋ ਵੀ ਬਾਸਪਤੀ ਦੇ ਵਿੱਚ ਆਪਾਂ ਪ੍ਰੋਡਕਟ ਪਾਵਾਂਗੇ ਜੀ, ਜਾਂ ਆਪਾਂ ਡੋਗਰ 44 ਦੇ ਵਿੱਚ ਪਾਏ ਆ, ਕਿਉਂਕਿ ਉਹਦੀ ਰੇਹ ਤਾਂ ਆਪਣੀ ਪੂਰੀ ਹੋ ਗਈ ਜੀ। ਅਤੇ ਹੋਰ ਵੀ ਜੇ ਕੋਈ ਉਹ 'ਤੇ ਆਪਾਂ ਸਪਰੇਆਂ ਕਰਾਂਗੇ, ਕਿਹੜੀ ਕਿਹੜੀ ਕੰਪਨੀ ਦੀਆਂ ਕਰਾਂਗੇ ਜੀ, ਅਤੇ ਕਿੰਨੀ ਡੋਜ ਹੋਊਗੀ ਕਿੱਲੇ ਦੀ ਜੀ, ਉਹ ਤੁਹਾਨੂੰ ਸਾਰੀਆਂ ਵੀਡੀਓ ਲੈ ਕੇ ਆਵਾਂਗੇ, ਅਤੇ ਬਾਸਪਤੀ ਦੀਆਂ ਵੀ ਲੈ ਕੇ ਆਵਾਂਗੇ। ਅਤੇ ਚੈਨਲ ਨੂੰ ਆਪਣੇ ਨੂੰ ਸਬਸਕ੍ਰਾਈਬ ਕਰ ਲਿਓ, ਘੰਟੀ ਦਾ ਬਟਨ ਦਬਾ ਲਿਓ, ਕਿਉਂਕਿ ਆਉਣ ਵਾਲੀ ਜੋ ਵੀ ਵੀਡੀਓ ਅਸੀਂ ਪਾਈਏ ਉਹਦਾ ਨੋਟੀਫਿਕੇਸ਼ਨ ਸਾਰਿਆਂ ਨਾਲ ਤੁਹਾਡੇ ਕੋਲ ਪਹਿਲਾਂ ਆ ਜਾਏ। ਵੀਡੀਓ ਦੇਖਣ ਲਈ ਬਾਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।